परम सन्मान गुरु प्यारी साहिब संगत जी आओ लुआओ जति दी हाजरी ते कुछ कहन दा बल बख्शो। बुलाओ फतेह जी आखो जी वाहेगुरु जी का खालसा वाहेगुरु जी की फतेह। अज दे दीवान विच असीं साहिब श्री गुरु गोबिंद सिंह जी दे समुचे जीवन दे संबंधी कविता लैके हाजिर होए हां। ਤੇ ਅੱਜ ਦੇ ਦੌਰਾਨ ਵਿੱਚ ਮੇਰਾ ਸਾਥ ਦੇ ਰਹੇ ਨੇ ਮੇਰੇ ਪੂਜਨ ਯੋਗ ਉਸਤਾਦ ਵੀਰ ਸਤਨਾਮ ਸਿੰਘ ਜੀ ਸੱਤਾ ਫਰੀਸ ਰਾਏ ਵਾਲੇ, ਭਾਈ ਹਰਬੰਸ ਸਿੰਘ ਜੀ, ਡਾਕਟਰ ਸੂਰਤਾ ਸਿੰਘ ਜੀ। ਇੱਥੇ ਕਵੀ ਲਿਖਦਾ ਕਹਿੰਦਾ ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਮੈਂ ਤਾਰੀਫ ਗੋਬਿੰਦ ਕੀ ਉਹ ਉਤਨੀ ਹੀ ਕਮ ਹੈ। ਸਮੁੱਚੇ ਜੀਵਨ ਦੇ ਸੰਬੰਧੀ ਵਿੱਚ ਇੱਕ ਕਵੀ ਲਿਖਦਾ ਕਹਿੰਦਾ ਭੁਲਾਏ ਜਾਣ ਨਾ ਦਮੇਸ਼ ਦੇ ਕਾਰਜ ਜੋ ਕੀਤੇ ਸੀ ਜੋ ਤੁਸਾਂ ਪੁਕਾਰ ਦੇ ਵਿੱਚ, ਜ਼ੁਲਮ ਸਾਹਮਣੇ ਕਦੇ ਝੁਕਣਾ ਨਹੀਂ, ਐਸਾ ਖੂਨ ਹੈ ਤੇਰੇ ਪਰਿਵਾਰ ਦੇ ਵਿੱਚ, ਮਾਣ ਤੋੜ ਕੇ ਚੱਕਣਾ ਚੂਰ ਕਿਤੇ, ਚੜ ਕੇ ਆਏ ਸੀ ਜੋ ਹੰਕਾਰ ਦੇ ਵਿੱਚ, ਵਿੱਚ ਅਜਿਜ ਹੋ ਕੇ ਡਿੱਗੇ ਚਰਨੀ ਤੇਰੇ, ਮਾਣ ਪਾਉਂਦੇ ਨੇ ਤੇਰੇ ਦਰਬਾਰ ਦੇ ਵਿੱਚ, ਜਿਵੇਂ ਵਿੱਚ ਕਾਸ਼ ਦੇ ਚੰਦ ਚਮਕੇ, ਸੋਭਾ ਦਾ ਦਮੇਸ਼ ਦੀ ਸਾਰੇ ਸੰਸਾਰ ਵਿੱਚ, ਪਾਰ ਕੀਤੇ ਤੂੰ ਗੁਰਪ੍ਰੀਤ ਸਿੰਘ ਵਰਗੇ, ਨਾਮ ਜਪਦੇ ਨੇ ਤੇਰਾ ਪਿਆਰ ਦੇ ਵਿੱਚ। ਆਓ ਸਮੁੱਚੇ ਜੀਵਨ ਸੰਬੰਧੀ ਭਾਈ ਸਤਨਾਮ ਸਿੰਘ ਜੀ ਸੱਤਾ ਫਰੀਸ ਰਾਏ ਵਾਲੇ, ਡਾਕਟਰ ਸੂਰਤਾ ਸਿੰਘ ਜੀ, ਭਾਈ ਹਰਬੰਸ ਸਿੰਘ ਜੀ, ਭਾਈ ਗੁਰਪ੍ਰੀਤ ਜੀ ਖਾਲਸਾ ਥੇਮ ਕਰਨ ਵਾਲਾ ਕੰਸ਼ਿਸ਼ ਥਾਂ ਹੇ ਆਉਂ ਪੇਸ਼ ਕਰੀ। ਪਹਿਲਾ ਦਾਨ ਪਿਤਾ ਜੀ ਕੀਤੇ ਧਰਮ ਬਚਾਉਣਾ ਲਈ, ਆ ਤਿਲਕ ਜੰਝੂ ਦੀ ਖਾਤਰ ਆਪਣਾ ਸੀਸ ਕਟਾਉਣ ਲਈ, ਤਿਲਕ ਜੰਝੂ ਦੀ ਖਾਤਰ ਆਪਣਾ ਸੀਸ ਕਟਾਉਣ ਲਈ। ਉਹ ਕਿਹੜਾ ਬਾਲਕ 9 ਸਾਲ ਦਾ, ਕਿਹੜਾ ਬਾਲਕ 9 ਸਾਲ ਦਾ ਧਰਮ ਨੂੰ ਮੋ ਸਕਦਾ, ਦਸ਼ਮੇਸ਼ ਪਿਤਾ ਜੀ ਵਰਗਾ ਦਾਨੀ ਹੋਰ ਨਹੀਂ ਹੋ ਸਕਦਾ, ਦਸ਼ਮੇਸ਼ ਪਿਤਾ ਜੀ ਵਰਗਾ ਦਾਨੀ ਹੋਰ ਨਹੀਂ ਹੋ ਸਕਦਾ। ਉਹ ਦੂਜੇ ਦਾਨ ਚਾ ਜੀਵਨ ਦਿੱਤਾ 5 ਪਿਆਰਿਆਂ ਨੂੰ, ਹਾਂ ਧਰਮ ਜੁੱਧ ਦੀ ਖਾਤਰ ਲਾਉਂਦੇ ਰਹਿਜਕਾਰਿਆਂ ਨੂੰ, ਦੂਜੇ ਦਾਨ ਚ ਜੀਵਨ ਦਿੱਤਾ 5 ਪਿਆਰਿਆਂ ਨੂੰ, ਹਾਂ ਧਰਮ ਯੁੱਧ ਦੀ ਖਾਤਰ ਲਾਉਂਦੇ ਰਹੇ ਜਕਾਰਿਆਂ ਨੂੰ, ਧਰਮ ਯੁੱਧ ਦੀ ਖਾਤਰ ਲਾਉਂਦੇ ਰਹੇ ਜਕਾਰਿਆਂ ਨੂੰ। ਉਹ ਬੀਜ ਬੀਜਿਆ ਜਿਹੜਾ ਕੋਈ ਹੋਰ ਨਹੀਂ ਬੋ ਸਕਦਾ, ਦਸ਼ਮੇਸ਼ ਪਿਤਾ ਜੀ ਵਰਗਾ ਦਾਨੀ ਹੋਰ ਨਹੀਂ ਹੋ ਸਕਦਾ, ਦਸ਼ਮੇਸ਼ ਪਿਤਾ ਜੀ ਵਰਗਾ ਦਾਨੀ ਹੋਰ ਨਹੀਂ ਹੋ ਸਕਦਾ। ਤੀਜਾ ਦਾਨ ਸੀ ਕੀਤਾ ਚਮਕੌਰ ਚ ਵੱਡੇ ਲਾਲਾਂ ਦਾ, ਹੋ ਨਾਲ ਸੋਚ ਦੇ ਮੂੰਹ ਮੋੜਿਆ ਵਜ਼ੀਰੇ ਦੀਆਂ ਚਾਲਾਂ ਦਾ, ਹਾਂ ਨਾਲ ਸੋਚ ਦੇ ਮੂੰਹ ਮੋੜਿਆ ਵਜ਼ੀਰੇ ਦੀਆਂ ਚਾਲਾਂ ਦਾ। ਹੋ ਲਾਸ਼ ਵੇਖ ਕੇ ਪੁੱਤਰਾਂ ਦੀ ਕੋਈ ਨਹੀਂ ਹੰਝੂ ਲੁਕੋ ਸਕਦਾ, ਦਸ਼ਮੇਸ਼ ਪਿਤਾ ਜੀ ਵਰਗਾ ਦਾਨੀ ਹੋਰ ਨਹੀਂ ਹੋ ਸਕਦਾ, ਦਸ਼ਮੇਸ਼ ਪਿਤਾ ਜੀ ਵਰਗਾ ਦਾਨੀ ਹੋਰ ਨਹੀਂ ਹੋ ਸਕਦਾ। ਓ ਚੌਥੇ ਦਾਨ ਚ ਨਿੱਕੀਆਂ ਜਿੰਦਾ ਖੜੀਆਂ ਕੰਧਾਂ ਦੇ, ਹੋ ਮਾਂ ਗੁਜਰੀ ਦਾ ਸਿਦਕ ਪਰਖ ਦੇ ਬੁਰਜ ਸਰੰਦਾਂ ਦੇ, ਮਾਂ ਗੁਜਰੀ ਦਾ ਸਿਦਕ ਪਰਖ ਦੇ ਬੁਰਜ ਸਰੰਦਾਂ ਦੇ। ਓ ਕੀਤਾ ਸੀ ਹਰ ਜ਼ੁਲਮ ਜਾਲਮਾ, ਕੀਤਾ ਸੀ ਹਰ ਜ਼ੁਲਮ ਜਾਲਮਾ ਜਿੰਨਾ ਹੋ ਸਕਦਾ, ਦਸ਼ਮੇਸ਼ ਪਿਤਾ ਜੀ ਵਰਗਾ ਦਾਨੀ ਹੋਰ ਨਹੀਂ ਹੋ ਸਕਦਾ, ਦਸ਼ਮੇਸ਼ ਪਿਤਾ ਜੀ ਵਰਗਾ ਦਾਨੀ ਹੋਰ ਨਹੀਂ ਹੋ ਸਕਦਾ। ਹੋ ਸਰਬੰਸ ਵਾਰ ਕੇ ਜਿਸਨੇ ਰੱਬ ਦਾ ਸ਼ੁਕਰ ਮਨਾਇਆ ਏ, ਹੋ ਖੇਮ ਕਰਨ ਦੇ ਗੁਰਪ੍ਰੀਤ ਨੇ ਸੀਸ ਨਵਾਇਆ ਏ, ਸਰਬੰਸ ਵਾਰ ਕੇ ਜਿਸਨੇ ਰੱਬ ਦਾ ਸ਼ੁਕਰ ਮਨਾਇਆ ਏ, ਹੋ ਖੇਮ ਕਰਨ ਦੇ ਗੁਰਪ੍ਰੀਤ ਨੇ ਸੀਸ ਨਵਾਇਆ ਏ, ਹਾਂ ਖੇਮ ਕਰਨ ਦੇ ਗੁਰਪ੍ਰੀਤ ਨੇ ਸੀਸ ਨਵਾਇਆ ਏ। ਹੋ ਕੁਰਬਾਨੀ ਦਾ ਸਾਕਾ ਪੜ ਕੇ ਹੰਝੂ ਚੋ ਸਕਦਾ, ਦਸ਼ਮੇਸ਼ ਪਿਤਾ ਜੀ ਵਰਗਾ ਦਾਨੀ ਹੋਰ ਨਹੀਂ ਹੋ ਸਕਦਾ, ਦਸ਼ਮੇਸ਼ ਪਿਤਾ ਜੀ ਵਰਗਾ ਦਾਨੀ ਹੋਰ ਨਹੀਂ ਹੋ ਸਕਦਾ, ਦਸ਼ਮੇਸ਼ ਪਿਤਾ ਜੀ ਵਰਗਾ ਦਾਨੀ ਹੋਰ ਨਹੀਂ।